ਭੁਪਿੰਦਰ ਸਿੰਘ ਰੈਨਾ ਜੰਮੂ, ਉਹਨਾਂ ਦੀ ਲਿਖੀ ਹੋਈ ਇੱਕ ਨਜ਼ਮ, ਰੇਤ ਅਤੇ ਪੈੜਾਂ। ਮੈਂ ਸੁਖਵਿੰਦਰ ਬੋਦਲਾਂ ਵਾਲਾ USA ਤੈਨੂੰ ਸੁਣਾ ਰਿਹਾ। ਸਾਰੀ ਹਯਾਤੀ ਰੇਤ ਵਿੱਚ ਰਾਹ ਲੱਭਦਾ ਰਿਹਾ, ਸਾਰੀ ਹਯਾਤੀ ਰੇਤ ਵਿੱਚ ਰਾਹ ਲੱਭਦਾ ਰਿਹਾ। ਨਾ ਖੁਸ਼ੀ ਲੱਭੀ ਨਾ ਕੋਈ ਪੜਾ, ਭੁੱਲੇ ਭੁਲੇਖੇ ਤੁਰਦਾ ਰਿਹਾ। ਨਾ ਕੋਈ ਇੱਛਾ ਰਹੀ ਨਾ ਕੋਈ ਚਾਹ, ਸਹਿਰਾ ਦੀ ਤਪਸ਼ ਵਿੱਚ ਕੋਈ ਬੂਟਾ ਨਹੀਂ ਕੋਈ ਪੰਛੀ ਨਹੀਂ, ਨਾ ਸਵਾਂਤੀ ਬੂੰਦ ਹੈ ਲੱਭਦੀ, ਬਿਨਾਂ ਰੱਬ ਦੇ ਕੋਈ ਗੱਲ ਨਹੀਂ ਫੱਬਦੀ, ਪਰਤਣ ਦਾ ਕੋਈ ਰਾਹ ਨਹੀਂ ਲੱਭਦਾ, ਰੇਤ ਅਤੇ ਪੈੜਾਂ ਦਾ ਕੋਈ ਥਾਂ ਨਹੀਂ ਲੱਭਦਾ, ਰੇਤ ਅਤੇ ਪੈੜਾਂ ਦਾ ਕੋਈ ਥਾਂ ਨਹੀਂ ਲੱਭਦਾ। ਜੀਵਨ ਵੀ ਇੱਕ ਸਹਿਰਾ ਹੈ, ਸਮਝਣ ਲਈ ਅਰਥ ਬੜਾ ਗਹਿਰਾ ਹੈ, ਸਮਝਣ ਲਈ ਅਰਥ ਬੜਾ ਗਹਿਰਾ ਹੈ। ਸਾਰੀ ਹਯਾਤੀ ਰੇਤ ਵਿੱਚ ਰਾਹ ਲੱਭਦਾ ਰਿਹਾ, ਰਾਹ ਲੱਭਦਾ ਰਿਹਾ, ਰਾਹ ਲੱਭਦਾ ਰਿਹਾ।